तो जी हाँ फ्रेंड्स, ਅੱਜ ਆਪਾਂ ਗੱਲ ਕਰਾਂਗੇ ਬੁਸ਼ ਬ੍ਰੇਕ ਪੈਡਸ ਦੇ ਬਾਰੇ। ਤੇ ਫਰੈਂਡਸ ਇਹ ਮੈਂ ਅਲਟੋ 800 ਦੇ ਵਿੱਚ ਪਾਉਣ ਲੱਗਾ। ਇਹ ਅਲਟੋ 800 ਦੇ ਬ੍ਰੇਕ ਪੈਡਸ ਨੇ। ਤੇ ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਮੇਰੀ ਗੱਡੀ ਨੇ 67,000 ਕਿਲੋਮੀਟਰ ਚੱਲ ਚੁੱਕੀ। ਤੇ ਉਸ ਤੋਂ ਬਾਅਦ ਕਿਹੜੇ ਫਸਟ ਟਾਈਮ ਆਏ ਸੀ ਉਹ 67,000 ਕਿਲੋਮੀਟਰ ਚੱਲ ਚੁੱਕੇ ਨੇ। ਤੇ ਉਸ ਤੋਂ ਬਾਅਦ ਮੈਂ ਹੁਣ ਚੇਂਜ ਕਰਾ ਲਵਾਂਗਾ। ਅਤੇ ਮੈਂ ਤੁਹਾਨੂੰ ਫੁੱਲ ਰਿਵਿਊ ਨੈਕਸਟ ਇੱਕ ਵੀਡੀਓ ਬਣਾਵਾਂਗਾ ਜਦੋਂ ਮੈਂ ਨੈਕਸਟ ਟਾਈਮ ਚੇਂਜ ਕਰਾਵਾਂਗਾ ਕਿ ਇਹ ਕਿੰਨੇ ਕਿਲੋਮੀਟਰ ਚੱਲਦੇ ਨੇ। ਅਤੇ ਇਸ ਤੋਂ ਇਲਾਵਾ ਇੱਕ TVS ਦੇ ਵੀ ਆਉਂਦੇ ਨੇ। TVS ਮੈਂ ਨੈਕਸਟ ਟਾਈਮ ਯੂਜ਼ ਕਰਾਂਗਾ ਜਦੋਂ ਚੇਂਜ ਕਰਾਵਾਂਗਾ। ਅਤੇ ਉਹ ਵੀ ਮੈਂ ਤੁਹਾਨੂੰ ਦੱਸਾਂਗਾ ਕਿ ਇਹ ਜ਼ਿਆਦਾ ਬੈਟਰ ਨੇ ਕਿ ਉਹ ਜ਼ਿਆਦਾ ਬੈਟਰ ਨੇ। ਅਤੇ ਜਦੋਂ ਵੀ ਮੈਂ ਉਹ ਵੀਡੀਓ ਬਣਾਵਾਂਗਾ ਅਤੇ ਇਹਦੀ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਲਿੰਕ ਦੇ ਦਾਂਗਾ ਅਤੇ ਤੁਸੀਂ ਉਹ ਵੀ ਵੀਡੀਓ ਦੇਖ ਸਕਦੇ ਹੋ। ਅਤੇ ਬਾਕੀ 50-60 ਹਜ਼ਾਰ ਕਿਲੋਮੀਟਰ 'ਤੇ ਇਹ ਵੀ ਚੱਲਣਗੇ। ਬਾਕੀ ਮੈਂ ਦਾ ਰਿਵਿਊ ਤੁਹਾਨੂੰ ਸਾਰਾ ਹੀ ਨੈਕਸਟ ਵੀਡੀਓ ਵਿੱਚ ਜਦੋਂ ਵੀ ਇਹ ਚੇਂਜ ਹੋਣਗੇ ਮੈਂ ਉਸੇ ਤੁਹਾਨੂੰ ਦੇਵਾਂਗਾ। ਅਤੇ ਇੱਦਾਂ ਦੀ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਕੀ ਹੋਰ ਵੀ ਵੀਡੀਓ ਕੂਲੈਂਟ ਅਤੇ ਹੋਰ ਜੋ ਗੱਡੀ ਦਾ ਚੇਂਜ ਹੋਏਗਾ, ਕਿਉਂਕਿ ਮੈਂ ਕਰਦਾ ਵਾਂ ਟੈਕਸੀ ਦਾ ਕੰਮ ਅਤੇ ਮੇਰੀ ਗੱਡੀ ਕਾਫੀ ਚੱਲਦੀ ਹੈ ਸਾਲ ਵਿੱਚ। ਅਤੇ ਮੈਂ ਵੀਡੀਓਜ਼ ਵਗੈਰਾ ਬਣਾਉਂਦਾ ਰਹਿੰਦਾ ਵਾਂ। ਅਤੇ ਤੁਸੀਂ ਜਿੱਦਾਂ ਕਿ ਦੇਖ ਸਕਦੇ ਹੋ। ਅਤੇ ਬਾਕੀ ਇਹ ਬ੍ਰੇਕ ਪੈਡ ਨੇ। ਅਤੇ ਬਾਕੀ ਇਹਨਾਂ ਨੂੰ ਯੂਜ਼ ਕਰਕੇ ਮੈਂ ਤੁਹਾਨੂੰ ਦੱਸਾਂਗਾ ਕਿੱਦਾਂ ਦੇ ਨੇ, ਕੀ ਤੁਹਾਨੂੰ ਇਹ ਪਾਉਣੇ ਚਾਹੀਦੇ ਨੇ ਕਿ ਨਹੀਂ ਪਾਉਣੇ ਚਾਹੀਦੇ 800 ਲਈ। ਅਤੇ ਬਾਕੀ ਗੱਡੀਆਂ ਲਈ ਅਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।